ਸਾਨੂੰ ਕੋਜੀ ਵੇਖਣਾ ਛੱਡ ਵੇ ਸਾਨੂੰ ਕੋਜੀ ਵੇਖਣਾ ਛੱਡ ਵੇ ਤੁਸਾਂ ਭਲਿਆਂ ਦੇ ਹੱਥ ਲਜਵੇ ਤੁਸਾਂ ਭਲਿਆਂ ਦੇ ਹੱਥ ਲਜਵੇ ਇਸ ਮਜ਼ਮੂਨ ਕੋ ਅਗਰ ਮਾਹੌਲ ਬਣਾ ਤੋ ਮੈਂ ਆਪਕੀ ਬਾਤ ਕੋ ਪੂਰਾ ਕੀਆ ਬਸ ਜੀ ਫਿਰ ਕਹਿ ਦੂੰ ਫਿਰ ਕਹਿ ਦੇਤਾ ਜੀ ਯੇ ਤੋ ਬਾਤ ਲਗਤਾ ਹੈ ਮੇਰੇ ਲਈ ਹੈ ਜੋ ਸਬਸੇ ਨਲਾਇਕ ਹੋਤਾ ਹੈ ਨਾ ਉਸਕੋ ਹੋਤਾ ਹੈ ਆਪਣੇ ਸਾਈਂ ਸੇ ਕਹਿਤਾ ਹੈ ਕਿ ਸਾਇਨ ਸਭ ਕੋ ਜੀ ਵੇਖਣਾ ਛੱਡ ਵੇ ਸਾਨੂੰ ਕੋ ਜੀ ਵੇਖਣਾ ਛੱਡ ਵੇ ਤੂੰ ਸੰਭਲਿਆ ਦੇ ਸਾਂਭਲਿਆਂ ਦੇ ਹੱਥ ਲਜਵੇ ਸਾਨੂੰ ਕੋ ਜੀਵੇ ਛੱਡ ਵੇ ਸਾਨੂੰ ਕੋ ਜੀਵੇ ਛੱਡ ਵੇ ਤੂੰ ਸਾਂਭਲਿਆਂ ਦੇ ਹੱਥ ਲਜਵੇ ਤੂੰ ਸਾਂਭਲਿਆਂ ਦੇ ਹੱਥ ਲਜਵੇ ਸਾਨੂੰ ਮੇਰੇ ਬਸ ਮੇ ਹੋ ਨਾ ਤੋ ਮੈਂ ਲਕਸ਼ ਕਰੂੰ ਔਰ ਯਹੀ ਕਹੂੰ ਹਾਏ ਦਿਲਵਰੀ ਮਾਨਾ ਹੱਜ ਵੇ ਤੇਰੀ ਦਿਲਵਰੀ ਮਾਨਾ ਹੱਜ ਵੇ ਤੇਰੀ ਦਿਲਵਰੀ ਮਾਨਾ ਹੱਜ ਵੇ ਤੇਰੀ ਦਿਲਵਰੀ ਮਾਨਾ ਹੱਜ ਵੇ ਸਫਲੇ ਹੱਥ ਲਜਵੇ ਤੂੰ ਸਾਂਭਲਿਆਂ ਦੇ ਹੱਥ ਲਜਵੇ ਅਸਾਂ ਛੱਡਣਾ ਤੇਰਾ ਤਰਨਾ ਅਸਾਂ ਛੱਡਣਾ ਤੇਰਾ ਤਰਨਾ ਤੇਰੇ ਕਦਮਾਂ ਦੇ ਵਿੱਚ ਮਰਨਾ ਤੇਰੇ ਕਦਮਾਂ ਦੇ ਵਿੱਚ ਸਾਦਾ ਵਕੀਲ ਜੱਜ ਵੇ ਤੂੰ ਸਾਦਾ ਵਕੀਲ ਜੱਜ ਵੇ ਤੂੰ ਜੱਜ ਵੇ ਤੂੰ ਸਾਦਾ ਵਕੀਲ ਜੱਜ ਵੇ ਤੂੰ ਸਾਦਾ ਵਕੀਲ ਜੱਜ ਵੇ ਤੂੰ ਸਾਂਭਲਿਆਂ ਦੇ ਹੱਥ ਲਜਵੇ ਤੂੰ ਸਾਂਭਲਿਆਂ ਦੇ ਹੱਥ ਲਜਵੇ ਸਾਨੂੰ ਕੋ ਜੀਵੇ ਛੱਡ ਵੇ ਸਾਨੂੰ ਕੋ ਜੀਵੇ ਛੱਡ ਵੇ ਤੂੰ ਸਾਂਭਲਿਆਂ ਦੇ ਹੱਥ ਲਜਵੇ ਸਾਂਭਲਿਆਂ ਦੇ ਹੱਥ ਲਜਵੇ ਸਾਨੂੰ ਤੇਰੀ ਦਾਤ ਮਾਣੇ ਤੇਰੀ ਦਾਤ ਮਾਣੇ ਜਿੱਦ ਜਾਂ ਤੇਰੇ ਤੋਂ ਕੁਰਬਾਨੇ ਦਿਲ ਮੁੱਖ ਜਿਵੇਂ
یہاں سے لے کر آخری فرد تک آج کی رات حضور کی میلاد کی رات ہے، حضور کے دیدار کی رات ہے، جس کا حج حضور کو دیکھنا ہے دونوں ہاتھ اٹھائے، ذرا ہاتھ اٹھائے اور بولے تیری دید غریب حج میں، دیکھنا شد میں ہتھ لج میں۔ یہ میں نے مضمون مکمل کیا ہے ظاہر رضا صاحب کا، ماشاءاللہ میرا دل چاہ رہا تھا کہ یہ مضمون